डॉक्टर स्वरूप सिंह अलग निष्काम समाज सेवक सिख इतिहास के खोजी उगे पत्रकार पंजाबी अंग्रेजी हिंदी भाषावां दे उगे विद्वान लेख ने मानवादी कदरां कीमतां दे रखवाले समाज प्रति कीते कम्मां बदले देश विदेश दीआं नामवर संस्थावां पासों सैकड़े मान सन्मान प्राप्त करन वाले अंतरराष्ट्रीय संस्था अलग शब्द जग दे बानी चेयरमैन जिन्हां ने आम जनता ते वख-वख सोसाइटियां दे सहयोग सदका सैकड़े प्रकाशनावां छपा के पिछले 40 सालां तों मुफ्त वंडण दा बीड़ा चुक्या होया। सच दा पल्ला फड़न वाले गरीबां मजलूमां दे सिर ते हथ रख के हंझू पूंझण वाले भले पुरश दा जिंदगी मनोरथ है। मानवता विच आपसी प्यार अते पंजाबी भाषा अते सभ्याचार दा विकास करना ये शख्सियत दा नां है डॉक्टर स्वरूप सिंह अलग जिन्हां नाल मुलाकात करके असी माण महसूस कर रहे हैं। डॉक्टर स्वरूप सिंह अलग जी तुहाडी जिंदगी दे सफर तो पहला मैं तुहाडे बचपन तुहाडी मुढ़ली तालीम ते तुहाडे मापिआं बारे जरूर जानना चाहांगा। मैं जमया पिंड डोरा बदाल जिहड़ा तहसील गुजरखान डिस्ट्रिक्ट रावलपिंडी पंजाब दे विच जिहड़ा पाकिस्तान च रह गया उत्थे मैं जमया सां। असी 8 भैण भरा बड़ा कुग वसदा परिवार सी बहुत गुरु की कृपा सी। तुहाडा विशा बड़ा सोहना उमरां दे पैंडे जदों मैं अपनी उमरां दे पैंडियां नूं देखदा हां मैं उस बचपन नूं हुण जदों याद करदा तो मैं समझना वो मेरी जिंदगी का बेहतरीन पीरियड सी एक बड़ा फॉर्मेटिव पीरियड सी जिसने मैं औख सौख दुख तकलीफ झलण का जिगरा सिखाया गरीबी विच भी एक अणख एक प्यार एक उत्साह नाल जीवन जीण की कला दसी और जिंदगी कुछ करन दा मनोरथ बख्शिया। मैं समझना ये मेरे बचपन दियां प्राप्तियां जिन्हां नूं आधार बना के मैं सारे संसार च विचरिया माँ बाप की खुशी मैं मिलती रही है। पर मैं अपने आप नूं बड़ा सुभागा समझना कि मेरी माँ मैं सारिआं नूं ज़्यादा प्यार करती सी मैं नहीं पता क्यों पर उन्हां दे प्यार की हद यह हो गई सी कि वह कुछ भी उन्होंने मन च मेरे मन च जो होना उन्होंने बोल के दस देना भी स्वरूप के मन च इस वक्त यह गल है। और उसकी एक मिसाल मैं जरूर देना चाहूँगा कि मैं इंग्लैंड पढ़ने वास्ते गया और मेरी माँ को अंब बहुत चंगे लगते तो मैं अंब बहुत चंगे लगते स तो उत्थे जाके मैं उन्होंने एक दिन टैलीफोन पर कह बैठा कि इतने और तो सब कुछ है पर माँ अंब नहीं है गए तो मेरी माँ ने ना बड़ा महसूस किया भी अंबा तो बगैर तो रहा ही नहीं तो उत्थे अंब नहीं है समझो अंब नहीं खा सकता होएगा तो हाले 2 साल उन्हें आना ही नहीं तो यकीन जानना कि माँ मेरी होर तो कुछ नहीं कर सकी पर उसने मेरे उस प्यार च अंब खाने बंद करते 2 साल उसने अंब नहीं खाते और हर रोज़ 2-4 अंब फ्रिज रख देती सी तो जो खराब हो जाते बाहर छिट देते कहते ये जो आएगा तो स्वरूप ही खाएगा। सो इस तरह का माँ मैं प्यार करती सी। मेरी माँ इस संसार गई नहीं क्योंकि मेरे श्वासों उसकी हाले भी चमक है रौनक है सत्कार है प्यार है श्रद्धा है जिसनों मैं अपने दिल से हंडरांदा और बहुत मैं अपनी माँ को सीसन लैंदा रहिंदा। मैं जानना चाहाँगा तो साडे सुनने वाले भी कि तुसी उच्च विद्या कितने तक प्राप्त की है और कितों कितों प्राप्त की है। जिते तक बड़ी साहब मेरी मुढ़ली सिक्ख्या का संबंध है वो मैं पिंड च रहिंदा सी डोरा बदाल मेरे पिंड का नाँ है मैं उत्थे अपनी प्राइमरी एजुकेशन जी है उत्थों की उस तो बाद पाकिस्तान बन गया मैं इत्थे आ गया लुधियाने इत्थे मैं खालसा स्कूल च उस तो बाद पठवार खालसा स्कूल च मैं अपनी 10वीं पास की प्राइवेटली पढ़ना शुरू किया BA की MA एक की दूजी की तीजी की चौथी की इंग्लैंड पढ़ चला गया लिंग्विस्टिक का कोर्स किया संस्कृत का किया लैंग्वेजेस दे किते जर्मन लैंग्वेज पढ़ी और फिर मैं CBS का कोर्स इंग्लैंड जाके किया फिर PhD अमेरिका च की DLIT अमेरिका च की। तो मैं समझना भी ये हाले भी मुक्या नहीं है कम मैं हाले भी पढ़ी जा रहा
ਅਤੇ ਇਹ ਅਖੀਰ ਤੱਕ ਚੱਲੇਗਾ ਮੇਰੇ ਨਾਲ। ਤੁਸੀਂ ਕਿੱਥੇ ਕਿੱਥੇ ਨੌਕਰੀ ਕੀਤੀ ਹੈ, ਕਿਹੜੀ ਕਿਹੜੀ ਨੌਕਰੀ 'ਤੇ ਤੁਸੀਂ ਤਾਇਨਾਤ ਰਹੇ ਹੋ? ਮੈਂ ਪ੍ਰਾਇਮਰੀ ਸਕੂਲ ਤੋਂ ਆਪਣੀ ਨੌਕਰੀ ਸ਼ੁਰੂ ਕੀਤੀ, ਉਸ ਤੋਂ ਬਾਅਦ ਮੈਂ ਹਾਇਰ ਸੈਕੰਡਰੀ ਸਕੂਲ, ਮੈਂ ਬੀ ਟੀ ਵੀ ਕੀਤੀ ਸੀ, ਮੈਨੂੰ ਹਾਇਰ ਸੈਕੰਡਰੀ ਸਕੂਲ ਲੁਧਿਆਣੇ ਹੀ ਨੌਕਰੀ ਮਿਲ ਗਈ, ਮੈਂ ਉਹ ਕੀਤੀ। ਉਸ ਤੋਂ ਬਾਅਦ ਮੈਨੂੰ ਪੰਜਾਬ ਲੈਂਗੁਏਜ ਡਿਪਾਰਟਮੈਂਟ 'ਚ ਟਰਾਂਸਲੇਟਰ ਐਂਡ ਰਿਸਰਚ ਅਸਿਸਟੈਂਟ ਡਿਸਟ੍ਰਿਕਟ ਲੈਂਗੁਏਜ ਆਫਿਸਰ ਦੀ ਜੋਬ ਮਿਲ ਗਈ। ਬਿਜਲੀ ਬੋਰਡ 'ਚ ਮੈਂ ਡਾਇਰੈਕਟਰ ਐਡਮਿਨਿਸਟ੍ਰੇਸ਼ਨ, ਡਾਇਰੈਕਟਰ ਲੈਂਗੁਏਜਿਸ, ਡਾਇਰੈਕਟਰ ਪਬਲਿਕ ਰਿਲੇਸ਼ਨ, ਸੈਕਟਰੀ ਰਿਕਰੂਟਮੈਂਟ, ਕੰਟਰੋਲਰ ਅਕਾਊਂਟਸ ਐਗਜ਼ਾਮੀਨੇਸ਼ਨ, ਜਾਂ ਇਹ ਸਮਝ ਲਓ ਜਿਹੜਾ ਮਹਿਕਮਾ ਕਰਪਟ ਹੋ ਜਾਂਦਾ ਸੀ, ਜਿਸ ਦਾ ਡਿਸਿਪਲਿਨ ਕਮਜ਼ੋਰ ਹੋ ਜਾਂਦਾ ਸੀ, ਉੱਥੇ ਉਹ ਮੈਨੂੰ ਦੇ ਦਿੰਦੇ ਸਨ। ਇੰਨੀਆਂ ਕਿਤਾਬਾਂ ਤੁਸੀਂ ਰਚੀਆਂ ਨੇ, ਕਿਸੇ ਦਾ ਜ਼ਿਕਰ ਕਰੋਗੇ? ਇਹ ਇੱਕ ਬਾਈ ਚਾਂਸ ਮੈਂ ਲੇਖਕ ਬਣ ਗਿਆ। ਮੈਂ ਜਲੰਧਰ ਸੀ ਡਿਸਟ੍ਰਿਕਟ ਲੈਂਗੁਏਜ ਆਫਿਸਰ, 61-62 ਦੀ ਗੱਲ ਹੈ। ਉਸ ਵਕਤ ਬੜੇ ਹੀ ਸੁਲਝੇ ਹੋਏ ਐਡੀਟਰ ਸਨ, ਗਿਆਨੀ ਸ਼ਾਦੀ ਸਿੰਘ, ਗਿਆਨੀ ਅਮਰ ਸਿੰਘ, ਹਮਦਰਦ ਸਾਹਿਬ, ਇਹੋ ਜਿਹੇ। ਔਰ ਉਹ ਮੇਰਾ ਦਫ਼ਤਰ ਕਚਹਿਰੀ ਵਿੱਚ ਹੁੰਦਾ ਸੀ, ਤਾਂ ਕਦੇ ਕਦੇ ਮੇਰੇ ਕੋਲ ਆ ਕੇ ਬੈਠਦੇ ਹੁੰਦੇ ਸਨ, ਅਤੇ ਮੈਨੂੰ ਕਹਿੰਦੇ ਯਾਰ ਤੂੰ ਇਤਨਾ ਪੜ੍ਹਿਆ ਲਿਖਿਆ ਬੰਦਾ, ਕੋਈ ਆਰਟੀਕਲ ਲਿਖਿਆ ਕਰ। ਮੈਂ ਕਿਹਾ ਮੈਨੂੰ ਲਿਖਣਾ ਨਹੀਂ ਆਉਂਦਾ। ਕਹਿੰਦੇ ਨਹੀਂ, ਤੁਹਾਨੂੰ ਲਿਖਣਾ ਪੈਣਾ, ਤਾਂ ਕੱਲ੍ਹ ਦੀ ਅਖਬਾਰ 'ਚ ਅਸੀਂ ਕਾਲਮ ਖਾਲੀ ਰੱਖਿਆ ਅਤੇ ਉਹਦੇ 'ਚ ਲਿਖਣਾ ਹੋਏਗਾ। ਮੈਂ ਉਹਨਾਂ ਨੂੰ ਇੱਕ ਦੋ ਆਰਟੀਕਲ ਲਿਖ ਕੇ ਭੇਜੇ। ਜਦੋਂ ਮੈਂ ਇੱਕ ਦੋ ਆਰਟੀਕਲ ਲਿਖ ਕੇ ਭੇਜੇ ਔਰ ਜਦੋਂ ਅਖਬਾਰਾਂ 'ਚ ਛਪੇ, ਤਾਂ ਲੋਕਾਂ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਵੀ ਕਮਾਲ ਦੀਆਂ ਗੱਲਾਂ ਤੁਸੀਂ ਇਸ ਬੰਦੇ ਕੋਲ ਸੁਣਾਈਆਂ। ਉੱਥੋਂ ਮੈਨੂੰ ਉਤਸ਼ਾਹ ਹੋਇਆ, ਫਿਰ ਮੈਂ ਲਿਖਣਾ ਸ਼ੁਰੂ ਕੀਤਾ, ਫਿਰ ਮੈਂ ਪਿੱਛੇ ਨਹੀਂ ਦੇਖਿਆ। ਤਕਰੀਬਨ 100 ਕਿਸਮ ਦੀਆਂ ਪ੍ਰਕਾਸ਼ਨਾਵਾਂ ਅਸੀਂ ਛਾਪੀਆਂ ਔਰ ਕਈ ਐਡੀਸ਼ਨ ਜਿਹੜੇ ਨੇ ਕਿਤਾਬਾਂ ਦੇ, ਉਹ 60-60, 70-70, 80-80, 100-100 ਵੀ ਐਡੀਸ਼ਨ ਸਾਡੀ ਕਿਤਾਬਾਂ ਦੀ ਛਪੇ। ਔਰ ਉਹ ਕਿਤਾਬਾਂ ਅੰਗਰੇਜ਼ੀ, ਹਿੰਦੀ, ਪੰਜਾਬੀ, ਬੰਗਾਲੀ, ਗੁਜਰਾਤੀ, ਇਟੈਲੀਅਨ ਔਰ ਕੁਛ ਡੱਚ ਭਾਸ਼ਾ 'ਚ ਵੀ ਅਸੀਂ ਕਿਤਾਬਾਂ ਲਿਖੀਆਂ ਔਰ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਪਰ ਇੱਕ ਸਾਡੀ ਕਿਤਾਬ ਹੈ ਹਰਿਮੰਦਰ ਦਰਸ਼ਨ, ਉਸ ਕਿਤਾਬ ਦੇ ਅਸੀਂ 138 ਐਡੀਸ਼ਨ ਛਾਪ ਚੁੱਕੇ ਹਾਂ। ਡਾਕਟਰ ਸਾਹਿਬ, ਤੁਸੀਂ ਯੰਗ ਏਜ ਦੇ ਬੱਚਿਆਂ ਲਈ ਔਰ ਬਜ਼ੁਰਗਾਂ ਲਈ ਕਿਤਾਬਾਂ ਵਾਹਵਾ ਕੁਛ ਦਿੱਤੀਆਂ ਨੇ ਔਰ ਸਭ ਨੇ ਲਾਈਕ ਕੀਤੀਆਂ ਨੇ, ਕੋਈ ਬੱਚਿਆਂ ਬਾਰੇ ਵੀ ਤੁਸੀਂ ਕਿਤਾਬਾਂ ਕੱਢੀਆਂ ਨੇ? ਮੈਨੂੰ ਇਸ ਗੱਲ ਦਾ ਅਫਸੋਸ ਹੀ ਰਿਹਾ ਹੈ ਕਿ ਸਾਡੇ ਲੇਖਕਾਂ ਨੇ ਬੱਚੇ ਇਗਨੋਰ ਕਰਤੇ। ਜਦੋਂ ਬੱਚੇ ਇਗਨੋਰ ਕਰਕੇ ਵੱਡਿਆਂ ਬਾਰੇ ਗੱਲਾਂ ਕਰਦੇ, ਤਾਂ ਬੱਚੇ ਜਿਹੜੇ ਨੇ ਉਹ ਕੀ ਸਿੱਖਣਗੇ ਅਤੇ ਕਦੋਂ ਸਿੱਖਣਗੇ? ਜਦੋਂ ਉਹਨਾਂ ਨੇ ਸਿੱਖਣ ਦਾ ਟਾਈਮ, ਅਸੀਂ ਉਹਨਾਂ ਨੂੰ ਦੱਸਿਆ ਕੋਈ ਨਹੀਂ, ਜਦੋਂ ਵੱਡੇ ਹੋ ਗਏ ਉਹਨਾਂ ਨੂੰ ਸਿੱਖਣ ਦੀ ਲੋੜ ਨਹੀਂ ਮਹਿਸੂਸ ਕੀਤੀ, ਉਹ ਹੋਰ ਪਾਸੇ ਚਲੇ ਗਏ। ਮੈਂ ਇਸ ਗੱਲ ਨੂੰ ਬਹੁਤ ਵੱਡੀ ਮਹਿਸੂਸੀਅਤ ਵਿੱਚ ਲਿਆ ਕੇ ਇਹ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਦੇ ਲੈਵਲ 'ਤੇ ਜਾ ਕੇ ਬੱਚਿਆਂ ਬਾਰੇ ਛੋਟੀ ਛੋਟੀ ਪਾਕਟ ਐਡੀਸ਼ਨ ਦੀਆਂ ਕਿਤਾਬਾਂ, 50-51 ਕਿਸਮ ਦੀਆਂ, ਅੰਗਰੇਜ਼ੀ, ਹਿੰਦੀ, ਪੰਜਾਬੀ ਵਿੱਚ, ਜਿਹੜੀਆਂ ਉਹਨਾਂ ਨੂੰ ਚੰਗਾ ਇਨਸਾਨ ਬਣਨ ਵਾਸਤੇ, ਨਸ਼ਿਆਂ ਦੇ ਖਿਲਾਫ ਹੈ, ਭਰੂਣ ਹੱਤਿਆ ਦੇ ਖਿਲਾਫ ਹੈ, ਰਿਸ਼ਵਤ ਲੈਣ ਦੇ ਖਿਲਾਫ ਹੈ। ਸਾਡੀ ਕਿਤਾਬ ਹੈ ਅਣਜੰਮੀ ਬੱਚੀ ਕੁਛ ਕਹਿੰਦੀ ਹੈ, ਛੋਟੀ ਪਾਕਟ ਸਾਈਜ਼ 'ਚ ਹੈ। ਉਸ ਕਿਤਾਬ ਨੂੰ ਜਿਹਨਾਂ ਲੋਕਾਂ ਨੇ ਪੜ੍ਹਿਆ, ਉਹਨਾਂ ਨੇ ਕਿਹਾ ਤੇਰੀਆਂ 100 ਕਿਤਾਬਾਂ ਪੜ੍ਹੀਆਂ, ਸਾਰੀਆਂ ਹੀ ਲਾਜਵਾਬ ਨੇ, ਪਰ ਜਿਹੜੀ ਇਹ ਛੋਟੀ ਤੋਂ ਛੋਟੀ ਕਿਤਾਬ ਹੈ ਅਣਜੰਮੀ ਬੱਚੀ ਕੁਛ ਕਹਿੰਦੀ ਹੈ, ਅਗਰ ਇਹ ਕਿਤਾਬ ਰੱਖ ਲਈ ਜਾਵੇ ਤਾਂ 100 ਨਾਲੋਂ ਭਾਰੀ ਹੈ। ਮੈਂ ਬੜਾ ਹੀ ਹੈਰਾਨ ਹੋਇਆ ਔਰ ਵਾਕਈ ਸਾਰੀ ਦੁਨੀਆ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇੱਕ ਨਵੇਕਲੇ ਕਿਸਮ ਦੀ ਕਿਤਾਬ ਲਿਖੀ ਔਰ ਮੈਂ ਇਸ ਗੱਲ ਦਾ ਨਤੀਜਾ ਇਹ ਦੱਸਦਾ, ਅਸੀਂ ਲੱਖਾਂ ਦੀ ਗਿਣਤੀ 'ਚ ਉਹ ਕਿਤਾਬ ਵੰਡੀ ਹੈ। ਮੈਂ ਸਮਝਦਾ ਇਤਨੀ ਅੱਛੀ ਲਿਟਰੇਚਰ, ਇਤਨਾ ਅੱਛਾ ਲਿਟਰੇਚਰ ਅਸੀਂ ਸਾਰੀ ਦੁਨੀਆ 'ਚ ਜਦੋਂ ਵੰਡਦੇ ਹਾਂ ਤਾਂ ਦੁਨੀਆ ਮਹਿਸੂਸ ਕਰਦੀ ਹੈ ਕਿ ਇੱਕ ਨਵੀਂ ਜਾਗਰਤੀ, ਇੱਕ ਨਵੀਂ ਸੋਚ ਪੈਦਾ ਹੋ ਰਹੀ ਹੈ ਔਰ ਇਹ ਬੁੱਕ ਕਲਚਰ ਨੂੰ ਰਿਵਾਈਵ ਕਰਨ ਵਾਸਤੇ ਇੱਕ ਬੜਾ ਵੱਡਾ ਪੁਆਇੰਟ ਹੈ। ਦੁਨੀਆ ਨੂੰ ਪਤਾ ਲੱਗ ਸਕੇ ਕਿ ਪੰਜਾਬੀ, ਪੰਜਾਬੀਅਤ ਹਿੰਦੁਸਤਾਨ ਦੇ ਸ਼ਾਨ ਵਿੱਚ ਕਿਤਨਾ ਕੁਛ ਕੀਤਾ ਜਾ ਸਕਦਾ ਹੈ। ਤੁਸੀਂ ਕਿਹਾ ਵੀ ਸਾਧਨ ਕਿੱਥੋਂ ਆਉਂਦੇ ਨੇ, ਸੰਗਤ ਸਾਡੀ ਮਦਦ ਕਰਦੀ ਹੈ, ਪਾਠਕ ਸਾਡੀ ਮਦਦ ਕਰਦੇ ਨੇ, ਅਸੀਂ ਲੱਗੇ ਹਾਂ, ਪਰ ਇਸ ਕਾਰਨ 'ਚ ਸਾਨੂੰ ਹਾਲ ਤੱਕ ਕੋਈ ਔਖ ਤਾਂ ਜ਼ਰੂਰ ਰਹਿੰਦੀ ਹੈ, ਕਿਉਂਕਿ ਕਿਤਾਬ ਇੱਕ ਨਹੀਂ, ਅਸੀਂ ਹਰ ਵਕਤ ਸਾਡੀ ਕੋਈ ਨਾ ਕੋਈ ਕਿਤਾਬ ਛਪ ਰਹੀ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਛਪ ਰਹੀ ਹੈ, ਲੱਖਾਂ ਦੀ ਗਿਣਤੀਆਂ 'ਚ ਅਸੀਂ ਕਿਤਾਬਾਂ ਵੰਡੀ ਜਾ ਰਹੇ ਹਾਂ। ਇਹ ਇੱਕ ਐਸਾ ਵੱਡਾ ਯੱਗ ਹੈ ਜਿਹੜਾ ਇੱਥੋਂ ਸ਼ੁਰੂ ਹੁੰਦਾ ਅਤੇ ਸਾਰੀ ਦੁਨੀਆ 'ਚ ਜਾਂਦਾ। ਡਾਕਟਰ ਸਾਹਿਬ, ਕਿਤਾਬ ਲਿਖਣ ਤੋਂ ਲਾ ਕੇ ਔਰ ਉਹਦੇ ਪਰੂਫ ਦੇਖਣ ਤੋਂ ਲਾ ਕੇ ਇਹ ਸਾਰਾ ਕੁਝ ਤੁਹਾਡੀ ਹੈਲਪ ਕੌਣ ਕੌਣ ਕਰਦੇ ਨੇ? ਦੇਖੋ ਜੀ, ਕਿਤਾਬ ਛਾਪਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੀ ਗੱਲ ਹੈ। ਅਗਰ ਉਸ 'ਚ ਇੱਕ ਵੀ ਗਲਤੀ ਕੋਈ ਐਸੀ ਆ ਗਈ ਤਾਂ ਕਿਸੇ ਨੇ ਬਖਸ਼ਣਾ ਨਹੀਂ। ਇਸ ਵਾਸਤੇ ਅਸੀਂ ਬੜੇ ਸੁਚੇਤ ਹੋ ਕੇ ਕਿਤਾਬ ਛਾਪਦੇ ਹਾਂ। ਉਸਦੀ ਹਰ ਚੀਜ਼ ਮੈਨੂੰ ਵਾਰ ਵਾਰ ਦੇਖਣੀ ਪੈਂਦੀ ਹੈ, ਕੋਈ ਗੁਰਬਾਣੀ ਦੀ ਪੰਕਤੀ ਗਲਤ ਨਾ ਹੋ ਜਾਏ, ਕੋਈ ਹੋਰ ਲਫ਼ਜ਼ ਗਲਤ ਨਾ ਹੋ ਜਾਏ, ਕਿਸੇ ਦੀ ਸ਼ਾਨ 'ਚ ਲਫ਼ਜ਼ ਗਲਤ ਨਾ ਹੋ ਜਾਏ, ਕੋਈ ਫੈਕਟ ਗਲਤ ਨਾ ਹੋ ਜਾਏ,
ਇਹ ਸਾਰਾ ਕੁਛ ਮੈਨੂੰ ਆਪ ਦੇਖਣਾ ਪੈਂਦਾ। ਪਰ ਮੇਰੇ ਬੱਚੇ ਵੀ ਮੈਨੂੰ ਬਹੁਤ ਸਹਿਯੋਗ ਦਿੰਦੇ ਨੇ, ਪਰੂਫ ਪੜ੍ਹ ਦਿੰਦੇ ਨੇ, ਬਟਨ ਚੈੱਕ ਕਰ ਦਿੰਦੇ ਨੇ, ਕਿਤਾਬ ਛਪਾਉਣ ਵਾਸਤੇ ਉੱਥੇ ਕੋਲ ਖੜ੍ਹ ਜਾਂਦੇ ਸੀ, ਆਪਣੀ ਕਿਤਾਬ ਕੋਲ ਖੜ੍ਹ ਕੇ ਛਪਾਉਂਦੇ ਹਾਂ। ਇਹ ਬੜਾ ਜ਼ਿੰਮੇਵਾਰੀ ਦਾ ਕੰਮ ਹੈ, ਆਪ ਨਹੀਂ ਜਾ ਸਕਣਗੇ ਤਾਂ ਆਪਣੇ ਸਟਾਫ ਦੇ ਬੰਦੇ ਉਹਨੂੰ ਭੇਜ ਦੇਣਗੇ, ਤਾਂ ਕਿ ਕਿਤਾਬ ਦੀ ਸੁਚਮਤਾ ਔਰ ਉਸਦੀ ਨਫਾਸਤ, ਉਹਦੀ ਜੋ ਗ੍ਰੇਟਨੈਸ ਹੈ, ਉਹਦਾ ਜਿਹੜਾ ਜਲੋਅ ਹੈ, ਉਹ ਬਣਿਆ ਰਹੇ। ਔਰ ਲਿਖਣ ਤੋਂ ਲੈ ਕੇ ਛਾਪਣ ਤੱਕ ਦਾ ਇੱਕ ਬੜਾ ਕਮਰਸਮ ਪ੍ਰੋਸੈਸ ਹੈ, ਪਰ ਸਤਿਗੁਰੂ ਆਪ ਸਹਾਈ ਹੁੰਦੇ ਨੇ, ਸਾਨੂੰ ਹਾਲ ਤੱਕ ਕਦੇ ਇਸ 'ਚ ਕੋਈ ਪ੍ਰੋਬਲਮ ਨਹੀਂ ਆਈ। ਤੁਸੀਂ ਕਿੰਨੇ ਮੁਲਕ ਘੁੰਮੇ ਹੋ, ਕਿੰਨੀਆਂ ਰਚਨਾਵਾਂ ਕੀਤੀਆਂ ਨੇ, ਤੁਹਾਡੇ ਕੰਮਾਂ ਨੂੰ ਦੇਖਦੇ ਹੋਏ ਦੇਸ਼ ਵਿਦੇਸ਼ ਦੀ ਧਰਤੀ ਤੋਂ ਖਾਸ ਸੰਸਥਾਵਾਂ ਨੇ ਤੁਹਾਨੂੰ ਮਾਣ ਸਨਮਾਨ ਦਿੱਤਾ ਹੋਵੇਗਾ, ਕੋਈ ਇਹਦੇ ਬਾਰੇ ਦੱਸੋਗੇ? ਇਹ ਮਨ ਦੀ ਖੁਸ਼ੀ ਹੈ, ਇਸ ਵਾਸਤੇ ਅਵਾਰਡਾਂ ਵਾਸਤੇ ਅਸੀਂ ਕੁਛ ਨਹੀਂ ਕਰ ਰਹੇ, ਪਰ ਜਦੋਂ ਦੁਨੀਆ ਮਹਿਸੂਸ ਕਰਦੀ ਹੈ ਵੀ ਬੰਦਾ ਇਤਨਾ ਸੋਹਣਾ ਕੰਮ ਕਰ ਰਿਹਾ, ਫਿਰ ਮੈਨੂੰ ਧੱਕੇ ਨਾ ਕਈ ਵਾਰੀ ਅਵਾਰਡ ਦੇਣ, ਅਤੇ ਫਿਰ ਮੈਂ ਜੋ ਉੱਥੇ ਹੋਵਾਂ ਤਾਂ ਲੈ ਲੈਂਦਾ, ਨਹੀਂ ਤਾਂ ਮੈਂ ਹੱਥ ਜੋੜ ਦਿੰਦਾ। ਔਰ ਮੈਨੂੰ ਬੜੇ ਬੜੇ ਅਵਾਰਡ, ਇੰਟਰਨੈਸ਼ਨਲ ਅਵਾਰਡ ਮਿਲੇ, ਨੈਸ਼ਨਲ ਅਵਾਰਡ ਮਿਲੇ, 5-5 ਲੱਖ ਰੁਪਏ ਦੇ ਇਨਾਮ ਮਿਲੇ, 11-11 15-15 ਸੌ ਪੌਂਡਾਂ ਦੇ ਵੀ ਇਨਾਮ ਮਿਲੇ। ਮੈਂ ਉਹਨਾਂ ਨੂੰ ਸਿਰ ਮੱਥੇ ਲੈ ਕੇ ਇਹ ਸਮਝਦਾ ਕਿ ਇਹ ਵੀ ਰਾਸ਼ੀ ਜਿਹੜੀ ਹੈ ਇਹ ਇਸ ਸ਼ੁਭ ਕੰਮ ਵਾਸਤੇ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਹੁਣ ਮੈਂ ਤੁਹਾਡੇ ਪਰਿਵਾਰ ਦੇ ਬਾਰੇ ਗੱਲ ਕਰਨੀ ਚਾਹਾਂਗਾ। ਪਰਿਵਾਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ ਅਤੇ ਕਿਹਦਾ ਕਿਹਦਾ ਜ਼ਿਕਰ ਕਰਨਾ ਚਾਹੁੰਦੇ ਹੋ? ਮੇਰਾ ਸਾਰਾ ਸੰਸਾਰ ਹੀ ਮੇਰਾ ਪਰਿਵਾਰ ਹੈ, ਪਰ ਜਿੱਥੇ ਹੁਣ ਮੈਂ ਰਹਿੰਦਾ ਜਿਹਨੂੰ ਕੋਈ ਰੋਟੀ ਖਾਂਦਾ ਉਹ ਤਾਂ 10 ਜੀਅ ਹੈਗੇ। ਮੇਰੀ ਧਰਮ ਪਤਨੀ ਸਰਦਾਰਨੀ ਜਸਵੀਰ ਕੌਰ, ਬਹੁਤ ਵੱਡਾ ਯੋਗਦਾਨ ਹੈ ਉਸਦਾ, ਮੈਂ ਦੁਨੀਆ 40 ਵਾਰੀ ਗਿਆ ਹੋਊਂਗਾ ਸਾਰੇ ਪਾਸੇ, ਪਰ ਉਹ 40 ਵਾਰੀ ਮੇਰੇ ਨਾਲ ਗਈ ਹੈ। ਉਸ ਤੋਂ ਇਲਾਵਾ ਮੇਰੇ 2 ਲੜਕੇ, ਇੱਕ DMA PhD ਹੈ ਫਰੋਮ ਅਮੈਰੀਕਾ, ਡਾਕਟਰ ਰਮਿੰਦਰਦੀਪ ਸਿੰਘ ਅਲੱਗ, ਵੱਡਾ ਜਿਹੜਾ ਸੁਖਿੰਦਰਪਾਲ ਸਿੰਘ ਅਲੱਗ, ਉਹ ਵੀ DMA ਹੈ। ਉਹਦੀ ਧਰਮ ਪਤਨੀ ਗਗਨਦੀਪ ਕੌਰ, ਉਹ ਵੀ DMA ਹੈ। ਛੋਟੇ ਦੀ ਧਰਮ ਪਤਨੀ, ਉਹ ਵੀ DMA ਹੈ, MA ਇੰਗਲਿਸ਼ ਵੀ ਹੈ, MA ਹਿਸਟਰੀ ਵੀ ਹੈ। ਸੋ ਸਾਡਾ ਸਾਰਾ ਪਰਿਵਾਰ, ਅਸੀਂ ਕਰਜ਼ੇ ਜਦੋਂ ਬੈਠਦੇ ਅਸੀਂ ਕਹਿੰਦੇ ਹਾਂ ਇੱਕ ਛੋਟੀ ਯੂਨੀਵਰਸਿਟੀ ਹੈ। ਸਾਡੀ ਸ਼ਾਦੀ ਸੰਨ 1963 ਵਿੱਚ ਹੋਈ ਸੀ ਜੀ, ਅਤੇ ਬਹੁਤ ਸਾਰਾ 50 ਸਾਲ ਹੋ ਗਏ ਹਨ ਇਸ ਗੱਲ ਨੂੰ। ਸਾਡਾ ਜੀਵਨ ਜਿਹੜਾ ਬਹੁਤ ਵਧੀਆ ਬੀਤਿਆ, ਖੁਸ਼ੀਆਂ ਭਰਿਆ ਬੀਤਿਆ। ਮੈਨੂੰ ਇਹਨਾਂ ਉੱਤੇ ਮਾਣ ਹੈ ਕਿ ਜੋ ਇਹ ਕੰਮ ਕਰ ਰਹੇ ਹਨ, ਵਾਹਿਗੁਰੂ ਇਹਨਾਂ ਤੋਂ ਜੋ ਸੇਵਾ ਲੈ ਰਿਹਾ ਹੈ ਇਸੇ ਤਰ੍ਹਾਂ ਲੈਂਦੇ ਰਹਿਣ, ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ ਬਖਸ਼ਣ, ਇੱਕ ਅਨਾਇਤ ਦੀ ਸੇਵਾ ਜਿਹੜੀ ਹੈ ਇਸੇ ਤਰ੍ਹਾਂ ਕਰਦੇ ਰਹਿਣ। ਮੈਂ ਹਰ ਵਕਤ ਇਹਨਾਂ ਦੇ ਨਾਲ ਹੀ ਜਿੱਥੇ ਵੀ ਜਾਂਦੇ ਹਨ ਉੱਥੇ ਜਾਂਦੀ ਹਾਂ। ਸਾਡੇ ਪਿਤਾ ਜੀ ਇੱਕ ਬੋਰਡ ਦੀ ਤਰ੍ਹਾਂ ਸਾਰੇ ਪਰਿਵਾਰ ਵਾਸਤੇ, ਜਿਵੇਂ ਬੋਰਡ ਸਾਰਿਆਂ ਨੂੰ ਛਾਂ ਦਿੰਦਾ, ਉਸ ਤਰ੍ਹਾਂ ਅਸੀਂ ਵੀ ਇਹਨਾਂ ਦੀ ਗੋਦ 'ਚ ਬੈਠ ਕੇ ਇਹਨਾਂ ਦਾ ਨਿੱਘ ਪ੍ਰਾਪਤ ਕਰਦੇ ਹਾਂ, ਇਹਨਾਂ ਦੀਆਂ ਸੀਸਾਂ ਪ੍ਰਾਪਤ ਕਰਦੇ ਹਾਂ, ਔਰ ਬੜਾ ਆਨੰਦ ਆਉਂਦਾ। ਔਰ ਬਾਪੂ ਬਾਪੂ ਕਹਿੰਦੇ ਹਾਂ ਅਤੇ ਸਾਰਾ ਪਰਿਵਾਰ ਸੁਖੀ ਸੁਖੀ ਰਹਿੰਦੇ ਹਾਂ। ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਬਹੁਤ ਲੰਮੀ ਉਮਰ ਦੇਣ, ਤਾਂ ਜੋ ਕਿ ਜੋ ਇਹ ਕਾਰਜ ਕਰ ਰਹੇ ਨੇ ਮਨੁੱਖਤਾ ਦੀ ਸੇਵਾ ਵਾਸਤੇ, ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਾਤੀ ਹੈ, ਔਰ ਇਸੇ ਤਰ੍ਹਾਂ ਹੀ ਹੋਰ ਬਲਬੂਤੇ ਨਾਲ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਡਾਕਟਰ ਸਰੂਪ ਸਿੰਘ ਅਲੱਗ ਜੀ, ਰੰਗ ਕਿਹੜਾ ਚੰਗਾ ਲੱਗਦਾ? ਮੈਂ ਪਿਛਲੇ  50 ਸਾਲ ਵਿੱਚ ਚਿੱਟਾ ਰੰਗ ਹੀ ਪਾਇਆ। ਕਿਹੜੇ ਮਿਊਜ਼ਿਕ ਕਿਹੜਾ ਸੁਣਦੇ ਹੋ ਤੁਸੀਂ? ਓਹ ਹੋ, ਪੁਰਾਣੇ ਗਾਣੇ ਅਗਰ ਮੈਨੂੰ ਮਿਲ ਜਾਣ, ਅੱਗੇ ਉਹ ਆਉਂਦੇ ਹੁੰਦੇ ਸਨ ਰੇਡੀਓ 'ਤੇ, ਮੈਂ ਰੇਡੀਓ 'ਤੇ ਹੀ ਗਾਣੇ ਸੁਣਨਾ, ਬੜਾ ਆਨੰਦ ਆਉਂਦਾ ਜਦੋਂ। ਵਕਤ ਕਿਹੜਾ ਚੰਗਾ ਲੱਗਦਾ ਤੁਹਾਨੂੰ? ਵਕਤ ਮੇਰਾ, ਇਹ ਸਵਾਲ ਬੜਾ ਅਜੀਬ ਹੈ, ਮੇਰੀ ਜ਼ਿੰਦਗੀ ਰਾਤ ਨੂੰ 10:30 ਵਜੇ ਸ਼ੁਰੂ ਹੁੰਦੀ ਹੈ। ਮੈਂ ਸਾਰੀ ਰਾਤ ਬੈਠ ਕੇ ਕੰਮ ਕਰਦਾ, ਸਾਰੀ ਰਾਤ। ਮੈਂ ਕਦੇ ਪਾਣੀ ਨਹੀਂ ਪੀਤਾ, ਕਦੇ ਉੱਠਿਆ ਨਹੀਂ, ਕਿੰਨਾ ਗਰਮੀ ਲੱਗੀ ਨਾ ਸਰਦੀ ਲੱਗੀ। ਸਵੇਰੇ 5:15 ਵਜੇ ਜਦੋਂ ਹੁਕਮਨਾਮਾ ਆਉਂਦਾ ਦਰਬਾਰ ਸਾਹਿਬ ਤੋਂ, ਮੈਂ ਉਸ ਵਕਤ ਆਪਣਾ ਕੰਮ ਬੰਦ ਕਰਦਾ। ਔਰ ਫਿਰ ਮੈਂ TV ਬਾਹਰ ਵੀ ਰੱਖਿਆ, ਮੈਂ ਅਤੇ ਮੇਰੀ ਧਰਮ ਪਤਨੀ, ਅਸੀਂ ਨਾਲੇ ਸੈਰ ਕਰਦੇ ਹਾਂ, ਟਹਿਲਦੇ ਹਾਂ, ਨਾਲੇ ਕੀਰਤਨ ਸੁਣਦੇ ਹਾਂ, ਮੇਰਾ ਦਿਨ ਚੱਲਦਾ ਹੀ ਰਹਿੰਦਾ। ਸਾਰੇ ਵਕਤ ਬਹੁਤ ਸੋਹਣੇ ਸੁਭਾਗਨ ਜਿਹੜੇ ਰੱਬ ਦੀ ਯਾਦ ਵਿੱਚ ਲੱਗ ਜਾਣ ਅਤੇ ਜਿਹੜੇ ਮਨੁੱਖਤਾ ਦੀ ਬਿਹਤਰੀ 'ਚ ਲੰਘ ਜਾਣ, ਅਤੇ ਉਸ ਤੋਂ ਇਲਾਵਾ ਮੈਂ ਕੋਈ ਕੰਮ ਨਹੀਂ ਕੀਤਾ ਕਦੇ। ਖਾਣਾ ਕਿਹੋ ਜਿਹਾ ਪਸੰਦ ਕਰਦੇ? ਜੋ ਮਿਲ ਜਾਵੇ, ਨਹੀਂ ਮਿਲਿਆ ਤਾਂ ਨਹੀਂ। ਤੁਹਾਨੂੰ ਦੱਸਿਆ ਵੀ ਬਈ ਰੋਟੀ ਲੂਣ ਅਤੇ ਪਾਣੀ 'ਚ ਜੇ ਬਚਪਨ 'ਚ ਖਾ ਲਈ ਹੈ ਤਾਂ ਫਿਰ ਉਸ ਤੋਂ ਬਾਅਦ ਭੁੱਖ ਤਾਂ ਤੁਹਾਡੇ ਕਬਜ਼ੇ 'ਚ ਆ ਗਈ। ਨੌਜਵਾਨ ਪੀੜ੍ਹੀ ਲਈ ਆਪਣੇ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਕੋਈ ਸੰਦੇਸ਼ ਦੇਣਾ ਚਾਹੋਗੇ? ਕੀ ਕਹੋਗੇ ਨੌਜਵਾਨ ਪੀੜ੍ਹੀ ਨੂੰ? ਮੇਰੀਆਂ ਕਿਤਾਬਾਂ ਹੀ ਮੇਰਾ ਸੰਦੇਸ਼ ਨੇ, ਔਰ ਉਹਨਾਂ ਵਿੱਚ ਕੋਈ ਵੀ ਐਸੀ ਗੱਲ ਨਹੀਂ ਜਿਹੜੀ ਅਗਰ ਕੋਈ ਬੰਦਾ ਪੜ੍ਹ ਲਵੇ ਤਾਂ ਉਸਦਾ ਪ੍ਰਭਾਵ ਗ੍ਰਹਿਣ ਨਾ ਕਰੇ। ਪਿਆਰੇ ਦਰਸ਼ਕੋ, ਇਹ ਸਨ ਡਾਕਟਰ ਸਰੂਪ ਸਿੰਘ ਅਲੱਗ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਆਰੇ ਦਰਸ਼ਕੋ,
ਉਮਰਾਂ ਦੇ ਪੈਂਡੇ ਪ੍ਰੋਗਰਾਮ ਦੇ ਵਿੱਚ ਅਗਲੇ ਹਫ਼ਤੇ ਅਸੀਂ ਇਹੋ ਸਮੇਂ ਇਹੋ ਦਿਨ ਕਿਸੇ ਹੋਰ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹਨਾਂ ਚਿਰ ਲਈ ਆਗਿਆ ਦਿਓ। ਬਹੁਤ ਬਹੁਤ ਸ਼ੁਕਰੀਆ। ਧੰਨਵਾਦ।